ਅਜੀਤ ਵੈਬ ਟੀ ਵੀ ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫਿਰ ਨਿੱਘਾ ਸਵਾਗਤ ਹੈ। ਪਰਦੇਸੀ ਵਸਦਾ ਪੰਜਾਬ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ। ਮੈਂ ਮਨਪ੍ਰੀਤ ਸਿੰਘ ਬਦਨੀਕਲਾਂ। ਦੋਸਤੋ, ਅੱਜ ਅਸੀਂ ਗਰੇਵਜ਼ਲੈਂਡ ਦੀ ਧਰਤੀ ਦੇ ਉੱਤੇ ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਜਿਹੜਾ ਉਹ ਦੇਣ ਲਈ ਇਕੱਤਰ ਹੋਏ ਹਾਂ, ਜਿੱਥੇ ਮਹਿੰਦਰ ਸਿੰਘ ਪੂਜੀ ਦਾ ਦਸਤਾਰਧਾਰੀ ਰੂਪ ਦੇ ਵਿੱਚ ਬੁੱਤ ਲੱਗਿਆ। ਇਹ ਉਹੀ ਬੁੱਤ, ਉਹਨਾਂ ਦੀ ਫੋਟੋ ਨੂੰ ਕੈਪਚਰ ਕੀਤਾ ਗਿਆ ਜਿਸ ਸ਼ਕਲ ਦੇ ਨਾਲ ਉਹਨਾਂ ਨੇ ਸੰਸਾਰ ਜੰਗ ਦੇ ਵਿੱਚ ਹਿੱਸਾ ਲਿਆ ਸੀ। ਅਤੇ ਆਓ ਦੇਖਦੇ ਹਾਂ ਅੱਜ ਦਾ ਪ੍ਰੋਗਰਾਮ। ਦੂਜੇ ਵਿਸ਼ਵ ਯੁੱਧ ਵਿੱਚ ਹਿੱਸਾ ਲੈਣ ਵਾਲੇ ਸਿੱਖ ਪਾਇਲਟ ਸਰਦਾਰ ਮਹਿੰਦਰ ਸਿੰਘ ਪੂਜੀ ਦਾ ਬਰਤਾਨੀਆ ਦੇ ਗ੍ਰੇਵਸ਼ੈਮ ਸ਼ਹਿਰ ਵਿਖੇ 8 ਫੁੱਟ ਉੱਚਾ ਬੁੱਤ ਲਗਾਇਆ ਗਿਆ। We are proud to have representatives of our armed forces here, including Navy, RAF, Army and Merchant Navy, whose ranks are honored and remembered by this statue. Members of Mahinda Pujji's family and close friends have traveled great distances to be here today, including from India, USA and Canada. We hope you enjoy your time in our beautiful borough. Mr. Satinder Pujji, Mahinda's son, is representing his family around the statue. He has provided so much positive and friendly encouragement to everyone concerned with this project. Welcome and thank you very much. Members of the local Gravesham community and Gravesham Borough Council, by working together, have enabled the realization of this exciting commemorative statue created by sculptor Douglas Jennings. We also have with us 402 Gravesham Squadron Air Training Corps and Sapper John Gurong of the Queen's Gurkha Engineers, who will pipe the ceremony to a close. And last but not least, I would like to thank all those who have helped make this event a success. Thank you and welcome to you all. Mayor, Leader of Gravesham Borough Council and Lord Lieutenant, members of Squadron Leader Pooji's family, ladies and gentlemen. If I start to slide backwards, you'll know why this very fine and smart air cadet from 402 Squadron has been positioned between me and the Lord Lieutenant. It's because shiny-soled, smooth leather shoes do not work with the slightly damp conditions on the slope that we're faced. Good luck to you, young man, if I give you a bit of a challenge in a few minutes. Before I get on to say something about Squadron Leader Pooji, I think a few thank yous are in order. The first is a thank you to the Mayor and his efforts in corralling the fundraising, the bulk of which, I understand, has come from the Sikh community here in Gravesham. And I think that is a fantastic effort to pull together the funds required for this very fine and indeed necessary monument. You are to be congratulated on the efforts, and thank you very much for what you've done, Mayor, in pulling all of this together. So once again, thank you to all those who've worked so hard to raise the money. Thank you for those, not least Douglas, who created the statue, and the Mayor, who corralled it all, for making this event happen. And bear with me, as because I haven't done the unveiling course, and the Lord Lieutenant has just told me that two out of these strings always go wrong. I'm just looking forward to pulling the string and having a large blanket on my head 2 seconds after.
ਬਰਤਾਨੀਆ ਦੀ 에ਅਰ ਫੋਰਸ ਦੇ ਸੀਨੀਅਰ ਅਧਿਕਾਰੀ 에ਅਰ ਵਾਈਸ ਮਾਰਸ਼ਲ ਐਡਵਰਡ ਸਟ੍ਰਿੰਜਰ ਨੇ ਪਰਦਾ ਹਟਾ ਕੇ ਇਸ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਗ੍ਰੈਵਸ਼ੈਮ ਦੇ ਮੇਅਰ ਜਾਨ ਕਾਲਰ, ਸਰਦਾਰ ਮਹਿੰਦਰ ਸਿੰਘ ਪੂਜੀ ਦੇ ਬੇਟੇ ਸਤਿੰਦਰ ਸਿੰਘ ਅਤੇ ਹੋਰ ਉੱਕੀਆਂ ਸ਼ਖਸੀਅਤਾਂ ਹਾਜ਼ਰ ਸਨ। ਇਸ ਬੁੱਤ ਨੂੰ ਲੈ ਕੇ ਵਿਸ਼ਵ ਦੀਆਂ ਸਿੱਖ ਸੰਗਤਾਂ 'ਚ ਕਾਫ਼ੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਕੌਂਸਲਰ, ਸਾਬਕਾ ਮੇਅਰ ਅਤੇ ਲੇਬਰ ਪਾਰਟੀ ਦੇ ਪਾਰਲੀਮੈਂਟਰੀ ਉਮੀਦਵਾਰ ਤਨਮਨਜੀਤ ਸਿੰਘ ਢੇਸੀ ਨੇ ਇਸ ਬੁੱਤ ਲਈ 70,000 ਪਾਉਂਡ ਦਾਨ ਕਰਨ ਵਾਲੇ ਦਾਨੀਆਂ ਦਾ ਧੰਨਵਾਦ ਕੀਤਾ। ਇਹ ਮੈਂ ਸਮਝਦਾ ਕਿ ਕੌਮ ਲਈ ਇੱਕ ਬਹੁਤ ਫਖਰ ਅਤੇ ਮਾਣ ਵਾਲਾ ਦਿਨ ਹੈ, ਕਿਉਂਕਿ ਅੱਜ ਦਾ ਦਿਨ ਇਹ ਉਹ ਦਿਹਾੜਾ ਹੈ ਜਦੋਂ ਇੱਕ ਸਰਦਾਰ ਦਾ ਬੁੱਤ ਕਿਸੇ ਸ਼ਹਿਰ ਜਾਂ ਸਿਟੀ ਜਾਂ ਟਾਊਨ ਸੈਂਟਰ ਦੇ ਵਿੱਚ ਲੱਗਿਆ ਹੈ। ਇਹ ਗ੍ਰੇਵਜ਼ਲੈਂਡ ਜਿਹੜਾ ਸ਼ਹਿਰ ਹੈ, ਰਿਵਰ ਟੈਮਜ਼ ਦੇ ਦਰਿਆ ਕੰਢੇ ਬੁੱਤ ਲੱਗਾ ਹੈ। ਇਸ ਸਾਰੀ ਮੁਹਿੰਮ ਨੂੰ ਤਕਰੀਬਨ 3 ਸਾਲ ਲੱਗ ਗਏ। ਇਹ ਜੋ ਸਕੋਡਨ ਲੀਡ ਮਹਿੰਦਰ ਸਿੰਘ ਪੂਜੀ ਨੇ, ਇਹਨਾਂ ਨੂੰ ਸਰਕਾਰ ਨੇ ਉਸ ਵੇਲੇ ਜੋ RAF ਨੇ ਸਭ ਤੋਂ ਉੱਚ ਤਗਮੇ ਦੇ ਨਾਲ DFC ਦੇ ਨਾਲ ਨਿਵਾਜਿਆ ਸੀ। ਤਦੀ ਇਹਨਾਂ 'ਤੇ ਸਹਿਮਤੀ ਹੋਈ ਅਤੇ ਜਦੋਂ ਅਸੀਂ ਕਾਉਂਸਲ ਨੂੰ ਵੀ ਪਹੁੰਚ ਕੀਤੀ ਕਿ ਆਪਾਂ ਕਿਉਂ ਨਾ ਇਸ ਸਹਿਮਤੀ ਬਣਾਈਏ ਕਿ ਆਪਾਂ ਇੱਕ ਬੁੱਤ ਲਾਉਣਾ ਚਾਹੁੰਦੇ ਹਾਂ ਟਾਊਨ ਸੈਂਟਰ ਦੇ ਵਿੱਚ ਇੱਕ ਸਰਦਾਰ ਦਾ, ਉਹਨਾਂ ਨੇ ਵੀ ਇਹਨਾਂ ਦੇ ਨਾਮ 'ਤੇ ਸਹਿਮਤੀ ਪ੍ਰਗਟਾਈ ਕਿਉਂਕਿ ਇੱਥੇ ਦੇ ਵਸਨੀਕ ਸਨ। ਇਹਨਾਂ ਦੇ ਨਾਲ ਨਾਲ ਜੋ ਕਾਉਂਸਲ ਤਾਂ ਵਧਾਈ ਦੀ ਪਾਤਰ ਹੈ ਕਿਉਂਕਿ ਉਹਨਾਂ ਨੇ ਪਿਛਲੇ 3 ਸਾਲਾਂ ਦੇ ਦੌਰਾਨ ਗ੍ਰੇਵਸ਼ੈਮ ਕਾਉਂਸਲ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਇਸ ਦੇ ਨਾਲ ਨਾਲ ਜਿਹੜਾ ਸ੍ਰੀ ਗੁਰੂ ਨਾਨਕ ਦਰਬਾਰ ਗੁਰਦੁਆਰਾ ਹੈ ਉਹਦੀ ਸਮੂਹ ਕਮੇਟੀ ਅਤੇ ਹੋਰ ਬਹੁਤ ਸਾਰੇ ਦਾਨੀ ਜਿਹੜੇ ਪਰਿਵਾਰ ਸਨ, ਉਹਨਾਂ ਨੇ ਵੀ ਰਲ ਮਿਲ ਕੇ ਇਸ ਜੋ ਬੁੱਤ ਦੇ ਲਈ ਆਪਣੇ ਦਸਵੰਧ ਕੱਢੇ। ਉਹਨਾਂ ਦੇ ਵਿੱਚੋਂ ਬਦਨੀ ਕਲਾਂ ਸਾਹਿਬ ਜੋ ਉਚੇਚੇ ਤੌਰ 'ਤੇ ਕਈ ਇਹੋ ਜਿਹੇ ਪਰਿਵਾਰ ਵੀ ਸਨ ਜਿਨ੍ਹਾਂ ਨੇ 5,000 ਤੋਂ ਵੀ ਜ਼ਿਆਦਾ ਪਾਉਂਡ ਦਿੱਤੇ ਕੁੱਲ। ਇੱਥੇ ਬਦਨੀ ਕਲਾਂ ਸਾਹਿਬ ਇੱਥੇ 70,000 ਪਾਉਂਡ ਦਾ ਖਰਚਾ ਆਇਆ। ਬਾਕੀ ਜੋ ਜਗ੍ਹਾ ਜਿਹੜੀ ਪਲੈਨਿੰਗ ਪਰਮਿਸ਼ਨ ਤਾਂ ਬਾਕੀ ਸਭ ਸੀ ਉਹ ਕਾਉਂਸਲ ਵੱਲੋਂ ਕੀਤਾ ਗਿਆ ਅਤੇ ਇਸੇ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਸਮਝਦਾ ਹਾਂ ਕਿ ਜਿੱਥੇ ਗ੍ਰੇਵਜ਼ਨ ਦੇ ਸਮੂਹ ਇਲਾਕਾ ਨਿਵਾਸੀਆਂ ਲਈ ਇਹ ਮਾਣ ਵਾਲੀ ਗੱਲ ਹੈ, ਉੱਥੇ ਇਹ ਸਮੂਹ ਸਿੱਖ ਭਾਈਚਾਰੇ ਲਈ ਵੀ ਮਾਣ ਵਾਲੀ ਗੱਲ ਹੈ ਅਤੇ ਜਿਹੜੇ ਬਾਕੀ ਦੇਸ਼ਾਂ ਦੇ ਜਿਹੜੇ ਵਿਅਕਤੀ ਜਿਨ੍ਹਾਂ ਨੇ ਬਰਤਾਨੀਆ ਦੇ ਲਈ ਜਾਨਾਂ ਦਿੱਤੀਆਂ, ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਵੀ ਇਸ ਬੁੱਤ ਦੇ ਰਾਹੀਂ ਆਪਾਂ ਉਹਨਾਂ ਨੂੰ ਵੀ ਸੱਚੀ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ। ਹੁਣ ਸਾਡੇ ਨਾਲ ਮਹਿੰਦਰ ਸਿੰਘ ਪੂਜੀ ਉਹਨਾਂ ਦੇ ਬੇਟੇ ਅਤੇ ਕਰਦੇ ਹਾਂ ਗੱਲ ਇਹਨਾਂ ਦੇ ਨਾਲ ਅਤੇ ਜਾਣਦੇ ਹਾਂ ਇਹਨਾਂ ਬਾਰੇ। ਸਭ ਤੋਂ ਪਹਿਲਾਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡੇ ਫਾਦਰ ਸਾਹਿਬ ਉਹਨਾਂ ਨੇ ਜੋ ਕੁਰਬਾਨੀਆਂ ਕੀਤੀਆਂ ਅੰਗਰੈਨ ਦੇ ਲਈ ਜਾਂ ਦੁਨੀਆ ਦੀ ਸ਼ਾਂਤੀ ਦੇ ਲਈ, ਅੱਜ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਜਿਹੜਾ ਉਹਨਾਂ ਦਾ ਬੁੱਤ ਲਾਇਆ ਗਿਆ ਅਤੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ? ਜੀ ਮੈਂ ਬਹੁਤ ਰੀਅਲੀ ਪ੍ਰਾਊਡ ਹੋ ਰਿਹਾ ਹੈ। ਸਾਡੀ ਫੈਮਿਲੀ ਵੀ ਇੱਥੇ ਆਈ ਹੈ ਸਾਰੀ, ਇਹਦੇ ਸਾਰੇ ਫੀਲ ਵੈਰੀ ਪ੍ਰਾਊਡ ਕਿ ਦੈਟ ਸਟੈਚੂ ਨੂੰ ਚੂਜ਼ ਕੀਤਾ। ਹੋਰ ਅਸੀਂ ਹਜ਼ਾਰਾਂ ਲੋਕ ਚੂਜ਼ ਕਰ ਸਕਦੇ ਸੀਗੇ, ਹੋਰ ਉਹ ਵੀ ਸਿੱਖ, ਜਦੋਂ ਸਿੱਖ ਸੀਗੇ ਅਤੇ ਇਟਸ ਗੁੱਡ ਬਿਕੋਜ਼ ਆਪਣਾ ਮੈਕਸੀਮਮ ਸਿੱਖਾਂ ਜਿਹੜੇ ਵਲੰਟੀਅਰ ਸੀਗੇ ਇੱਥੇ, ਫਸਟ ਵਰਲਡ ਵਾਰ ਵਿੱਚ, ਸੈਕਿੰਡ ਵਰਲਡ ਵਾਰ ਵਿੱਚ। So that was Hello, GS Bedi from Indian High Commission. I am here to represent the High Commission of India, and it's a great occasion. Bahut fakhr di gall hai ke sade Indian contribution jehdi rahi hai from 1914 to till date, it has been commemorated here, and being an Indian Air Force officer, it's a matter of great pride for me to be here and witness unveiling of the statue of squadron leader Mahinder Singh Pujji.
ਐਂਡ ਆਈ ਐਮ ਰੀਲੀ ਪ੍ਰਾਊਡ ਟੂ ਬੀ ਹੇਅਰ। ਥੈਂਕ ਯੂ। ਸ਼ਿੰਦੀ ਸਾਹਿਬ, ਤੁਸੀਂ ਕੀ ਕਹੋਗੇ ਅੱਜ ਦੇ ਇਸ ਬਾਰੇ? ਸਾਡੇ ਕਮੇਟੀ ਵੱਲੋਂ ਔਰ ਗੁਰਬਾਣੀ ਦੀ ਸਾਹਿਬ ਸੰਗਤ ਵੱਲੋਂ ਸਾਰੇ ਸਿੱਖ ਜਗਤ ਨੂੰ ਵਧਾਈ ਵੀ, ਜਿਹੜਾ ਸਾਡੇ ਟਾਊਨ ਦੇ ਵਿੱਚ ਸਿੱਖ ਦਾ ਬਹੁਤ ਲੱਗਾ, ਔਰ ਅੰਕਲ ਜੇਸੀ ਉਹਨਾਂ ਦਾ ਵੀ ਬਹੁਤ ਥੈਂਕ ਯੂ ਜਿਹਨਾਂ ਨੇ ਸ਼ੁਰੂ ਕੀਤਾ, ਸਾਰੇ ਫੰਡ ਇਕੱਠੇ ਕੀਤੇ। ਤੁਸੀਂ ਕੀ ਕਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ? ਗਰੇਵਜ਼ ਲਈ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਕੁਐਡਰਨ ਲੀਡਰ ਮਹਿੰਦਰ ਸਿੰਘ ਪੂਜੀ ਜੀ ਦਾ ਬੁੱਤ ਇੱਥੇ ਗਰੇਵਜ਼ ਦੀ ਜਗ੍ਹਾ ਦੇ ਵਿੱਚ ਲੱਗਾ ਹੈ। ਇਹ ਸਿਰਫ ਇੱਥੇ UK ਦੀਆਂ ਸਿੱਖ ਸੰਗਤਾਂ ਲਈ ਨਹੀਂ, ਇਹ UK ਤੋਂ ਬਾਹਰ ਵੀ ਜੋ ਸਿੱਖ ਕੌਮ ਅਤੇ ਬਾਕੀ ਸਾਰੀਆਂ ਨਸਲਾਂ, ਜੋ ਮਜੋਰਿਟੀ ਕਮਿਊਨਿਟੀ ਵੀ, ਹਿੰਦੂ ਕਮਿਊਨਿਟੀ, ਮੁਸਲਿਮ ਕਮਿਊਨਿਟੀ, ਸਾਰਿਆਂ ਲਈ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਇੱਕ ਸਰਦਾਰ ਸਿੱਖ ਦਾ ਬੁੱਤ ਟਾਊਨ ਦੇ ਵਿੱਚ ਲਗਾਉਣਾ, ਇਹ ਇੱਕ ਬਹੁਤ ਵੱਡੀ ਕੌਮ ਲਈ ਅਤੇ ਸਿੱਖ ਕੌਮ ਲਈ ਅਤੇ ਗਰੇਬਜ਼ਾਂ ਦੀਆਂ ਸੰਗਤਾਂ ਲਈ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਅੱਜ ਜੋ ਇਹ ਬ੍ਰਿਟਿਸ਼ ਸਰਕਾਰ ਨੇ ਸਾਡੇ ਪਾਇਲਟ ਦੀ ਬੁੱਤ ਲਾਇਆ, ਇਹਦੇ ਵਿੱਚ ਬਹੁਤ ਸਾਨੂੰ ਖੁਸ਼ੀ ਮਹਿਸੂਸ ਹੋ ਰਹੀ ਆ ਅਤੇ ਸਾਨੂੰ ਇਸ ਗੱਲ ਦਾ ਫਖਰ ਆ ਕਿ ਸਾਡੇ ਵੱਡੇ ਵਡੇਰਿਆਂ ਨੇ ਇਨਸਾਨੀਅਤ ਦੀ ਖਾਤਰ ਆਪਣੇ ਜਹਾਨਾਂ ਦੀ ਹੂਤੀ ਦੇ ਕੇ ਸਿੱਖ ਫਿਲਾਸਫੀ ਨੂੰ ਕਾਇਮ ਰੱਖਿਆ ਹੈਗਾ। ਇਹ ਸੀ ਅੱਜ ਦਾ ਪ੍ਰੋਗਰਾਮ ਮਹਿੰਦਰ ਸਿੰਘ ਪੂਜੀ, ਜਿਨ੍ਹਾਂ ਦਾ ਗਰੇਵਜ਼ਨ ਦੇ ਵਿੱਚ ਬੁੱਤ ਲਗਾਇਆ ਗਿਆ, ਅਤੇ ਇੱਥੋਂ ਦੀਆਂ ਮਹਾਨ ਸ਼ਖਸੀਅਤਾਂ ਦੇ ਜਿਹੜੇ ਤੁਸੀਂ ਵਿਚਾਰ ਸੁਣੇ ਆ, ਮਹਿੰਦਰ ਸਿੰਘ ਪੂਜੀ ਨੇ ਦੇਸ਼ ਕੌਮ ਦਾ ਅਤੇ ਸਿੱਖ ਕੌਮ ਦਾ ਮਾਣ ਉੱਚਾ ਕੀਤਾ, ਸੰਸਾਰ ਜੰਗ ਦੇ ਵਿੱਚ ਹਿੱਸਾ ਲੈਂਦੇ ਆ। ਅਤੇ ਹੁਣ ਦਿਓ ਮਨਪ੍ਰੀਤ ਸਿੰਘ ਬਦਨੀ ਕਲਾ ਨੂੰ ਇਜਾਜ਼ਤ, ਅਗਲੀ ਵਾਰ ਇਸੇ ਤਰ੍ਹਾਂ ਫਿਰ ਇੱਕ ਹੋਰ ਪ੍ਰੋਗਰਾਮ ਦੇ ਵਿੱਚ ਲੈ ਕੇ ਤੁਹਾਡੇ ਰੂਬਰੂ ਹੋਵਾਂਗਾ। ਧੰਨਵਾਦ।